सारा प्यार भरी सत श्रीकाल रेडी हो गया मुंडे अज आप चलेंगे वर्ल्ड कप कबड्डी वेखन सो 29वां कबड्डी कप है यह बड़ा हमिल्टन जुंदा मुंडे अपने रेडी है सारे चाह चू पी जाने के ब्रेकफास्ट कर रहे हैं घरों कहते रात पेंदे करते लेट हो गए तो लेट उठे तो हम तैयारी है बंदे सारे दिखा दें मिला दें सारे नाल कबड्डी कप का सीन यह है कि उतों आप कबड्डी कप दिन झाकिया भी थोड़ी थोड़ी बच्चे दिखावे वधिया वधिया रेडा दिखावे खुशी अर्गियां दियां दुल्ले अर्गियां दियां पाली होगा फतेहगढ़ छन्नाला खेडना सारे प्लेयर खेड रहे हैं बड़े मंगी ने खेडना गा दीप ने खेडना सारे प्लेयर होने बाकी उदू पहले थोड़ा प्लेयर ने मिला दे बंदे जमें चाह पी के रेडी हो रहे हैं मिस्टर टवाणा मिस्टर प्रीत मिस्टर पीके मिस्टर तातला एंड मिस्टर मनजीत जिमें ब्याह तो नहीं खड़ जाते होंगे मेरी मूह भी मर रही है मैं बर्की नहीं पानी मूह चला कबड्डी कप बारे थोड़ा मोटी मोटी होर जानकारी दे दिए जिहड़ा यह कबड्डी कप होना गा काफ़ी सालों बाद जाने के काफ़ी साल चार पाँच सालों बाद होन लग्या दोबारे क्योंकि उदू पहला कोविड करके बंद हो गया उदू पहला फैडरेशन की आपस में रौला रप्पा जहा पै गया फैडरेशन दो बन गई इतने तो वो करके बंद हो गया सारा ताम जाम हूँ दोबारे काम चले अज बहुत सानू उम्मीद है भी पूरा इकट्ठ होना उत्थे अज क्योंकि हजूम चार पाँच साल बाद बड़ा कप हो रहा है पुराने जी नवी फैडरेशन बनी उन्हें कप कराया सी पर ज़्यादा कामयाब नहीं होया दो ढाई सौ बंदा सी जिन्हें चो एक अद्धा एक तातला भी सी बाकी सारे बंदे कहते हैं भी आह कप जो बड़ा कप है तातले तू इस कप बारे की कहना चाहना हूँ देखो ही जाना चाहिए ना अपन सब पहले सब तो पहला तो सारे सत श्री अकाल मैं तो अपना रविंद्र तातला ओए नहीं चल माड़ा तू प्लेयर वाले दस केड़े केड़े प्लेयर आने सू दस दिए सू पहला भी वो पिछले ब्लॉग सू दसिया भी बंदे दे कबड्डी प्लेयर पुर साहब ये घर आके रुकते उत्थे तामयाम तो केड़े प्लेयर आईडी आना दुल्ले ने सच अज क्या नहीं दुल्ले दे इंजरी हुई करके दुल्ले ने नहीं आना मैं तो पहला कह चुका भी दुल्ला खेडूगा तू हरेक बारी ऐ कर होर केड़े प्लेयर आ रहे मैं पूछा चल तू दस होर केड़े प्लेयर आ रहे मोटे मोटे चंगे के ना गिना दे जिन्हां नूं बंदे सारे जानदे हुण इंद्रजीत आ रहा रौसिया पेंडू जग्गा चिट्टी आ रहा जी सारे लटरम पटरम सारे है लटरम पटरम नहीं आई कॉल कोई नहीं बाद नहीं देख रहे दे डीलर पैसे दे पहला कैश न जमा करा गड्डी बड़ा हिसाबी है बंदा इस गल बंदे की सिफत है कहते पूरा हिसाबी किताबी है पैसे हूं तेरे को आ गए ना सारे अकाउंट च जिथे मर्जी बह जा जिथे जेड़ा जी कर बह जाओ बस मैं चला लेना लो जी आप खिंच लिए तैयारी आप गड्डिया आने का वे कर लिया गया ड्राइवर आप रख लिया गा नवा अपना अकाउंटेंट बाकी चलो जाने फर्ज बन घुमा फरा मुंडिया लो जी आप पहुँच गए माड़ा मोटा इन्होंने जवाकों ने फोटो शूट वगैरह कराता इन्हों का
ਤੇ ਹੁਣ ਕਹਿੰਦੇ ਭੁੱਖ ਭੁੱਖ ਲੱਗੀ ਆ ਜੀ ਤੇ ਖਾ ਖੂ ਕੇ ਫਿਰ ਆਪਾਂ ਟਿੱਕ ਕੇ ਬਹਿ ਜਾਣਾ ਫਿਰ ਤੁਹਾਨੂੰ ਉੱਥੇ ਵੀ ਮਾਹੌਲ ਦਿਖਾ ਦਿਆਂਗੇ ਤੇ ਕਿੱਦਾਂ ਰੇਡਾਂ ਰੂਡਾਂ ਪੈਂਦੀਆਂ ਗੀਆਂ ਚੌਧਰੀ ਸਾਡੇ ਤੁਰੇ ਆਉਂਦੇ ਆ ਮਗਰ ਅੱਧੇ ਚੌਧਰੀ ਸਾਡੇ ਅੱਗੇ ਤੁਰੇ ਜਾਂਦੇ ਹੈਗੇ ਤੇ ਹਾਂ ਮੇਨ ਮੇਨ ਬੰਦੇ ਸੀ ਜਿਹੜੇ ਤਿੰਨ ਪਰ ਅਸੀਂ ਪ੍ਰਮੋਟਰ ਨਾਲ ਰਹਿ ਕੇ ਖੁਸ਼ ਹਾਂ ਬਾਲੇ ਹੈਗੇ ਆਪਾਂ ਇੱਥੇ ਇਹ ਹੁਣ ਗਰਾਰੀ ਅੜਕਾ ਹੀ ਬੈਠਾ ਪੁਲਿਸ ਵਾਲੇ ਨਾਲ ਫੋਟੋ ਕਰਵਾਉਣੀ ਦੱਸ ਕਿਵੇਂ ਦੇੜੀ ਤੁਰੇ ਜਾਂਦੇ ਆ ਲੈ ਹਾਂਜੀ ਦੇੜੋ ਤੁਸੀਂ ਵੀ ਲਾਓ ਜ਼ੋਰ ਆਪਦਾ ਪੂਰਾ ਤੁਸੀਂ ਵੀ ਦੇੜੋ ਆਪਦਾ ਲਾਓ ਜ਼ੋਰ ਪੂਰਾ ਕੱਟਾ ਖਾਈ ਜਾਂਦਾ ਹੈ ਐਡੇ ਆ ਕੇ ਇਹਦੀ ਘੰਟਾ ਨਹੀਂ ਹੋਇਆ ਇਹਨਾਂ ਨੂੰ ਭੁੱਖ ਵੀ ਲੱਗੀ ਛੇਤੀ ਸਹੀ ਹੈ ਸਹੀ ਲੱਗਿਆ ਅੜੀ ਤੈਨੂੰ ਆਹ ਬੀਅਰ ਕਾਹਤੋਂ ਪੀ ਜਾਂਦਾ ਤੂੰ ਹੈਂ ਥੋੜ੍ਹੀ ਸੈੱਟ ਰਹੂੰ ਅੰਦਰ ਸਿਰ ਨਾ ਦੁਖੂਗਾ ਕੋਈ ਨਹੀਂ ਲੜਕੇ ਆ ਗਿਆ ਲੜਕੇ ਆ ਗਿਆ ਚੌਧਰੀ ਕੀ ਕਹੋ ਲੜਕੇ ਕਾਹਤੋਂ ਆਇਆ ਮੈਂ ਨਹੀਂ ਲੜਕੇ ਆਇਆ ਬੜਾ ਬੜਾ ਟਿਕਟਾਂ ਆਪਣੇ ਕੋਲ ਪਹੁੰਚ ਗਈਆਂ ਦਿਖਾ ਮੜਾ ਟਿਕਟ ਦਿਖਾ ਦਈਏ ਵੀ ਕਿੱਦਾਂ ਦੀ ਟਿਕਟ ਆਪਣੀ ਇੱਕ ਟਿਕਟ ਦਿਖਾ ਪਾਰਟੀਕੁਲਰ ਲਓ ਜੀ ਆਹ ਹੈਗੀ ਆ ਕਬੱਡੀ ਕੱਪ ਦੀ ਟਿਕਟ ਇਹਦੇ 'ਚ ਹੈਗਾ ਗਾ ਆਪਣਾ 120 ਨੰਬਰ ਵਾਲੀ ਆਪਾਂ ਉਹਦੇ 'ਚ ਬੈਠਣਾ ਗਾ ਆਪਣਾ ਹੁਣ ਮੈਨੂੰ ਪਤਾ ਇਹਨੂੰ ਕਹਿੰਦੇ ਕੀ ਹੈਗਾ ਏਰੀਆ ਆਪਣਾ ਜਿਹੜਾ ਸੀਟ ਨੰਬਰ ਕਿੱਥੇ ਲਿਖਿਆ ਆਪਣਾ ਸਤਾ ਦੇ 'ਚ 16 23 16 15 ਹਾਂ 23 ਨੰਬਰ ਰੋ ਦੇ ਵਿੱਚ 15 16 17 18 ਇਹ ਸੀਟਾਂ ਗੀਆਂ ਆਪਣੀਆਂ ਅਤੇ ਚਲੇ ਹਾਂ ਆਹ ਪਹੁੰਚ ਗਏ ਇੱਥੇ ਅਸਟਨ ਸਟਾਰੀਓ ਸੈਂਟਰ ਸੈਂਟਰ ਲਾਈਨ ਲੱਗੀ ਵੀ ਹੈਗੀ ਮੁੰਡਾ ਸਾਡਾ ਤਿਆਰ ਆ ਧੱਕ ਪੈਣੀ ਹੈ ਧੱਕ ਅੱਜ ਕਿੱਧਰ ਦੀ ਵੜਨਾ ਆਪਾਂ ਪਤਾ ਤੈਨੂੰ ਕੁਛ ਨਹੀਂ ਇੱਧਰ ਦੇ ਪਾਸੇ ਕੀ ਹੈ ਮੈਂ ਟਿਕਟਾਂ ਆਪਣੀਆਂ ਦੂਜੀਆਂ ਨਾ ਲੈ ਟਿਕਟਾਂ ਹੈਗਾ ਤੁਹਾਡੇ ਕੋਲ ਹਾਂ ਮੂਹਰੇ ਤੁਰੇ ਜਾਂਦੇ ਹੋ ਟਿਕਟਾਂ ਕਿੱਥੇ ਟਿਕਟਾਂ ਸਾਨੂੰ ਸਮਝ ਆਪਣੇ ਵੀਆਈਪੀ ਆ ਸਾਨੂੰ ਵੀਆਈਪੀ ਆ ਦੇਖ ਲਈ ਕਿੰਨੇ ਬੰਦੇ ਦੱਸ ਦਿਓ ਸੱਤਾਂ ਸੀ ਚਲੋ ਸਟੈਂਪ ਕੌਣ ਲਾਊ ਸਾਡੇ ਟੈਗ ਕੌਣ ਲਾਊ ਹੈ ਪਰ ਇਹ ਵੀਆਈਪੀ ਟਿਕਟ ਆਪਣੀ ਕਿਹੜੇ ਪਾਸੇ ਬਣਾਵਾਂ ਹੁਣ ਮੈਂ ਲੱਗ ਗਿਆ ਚਲੋ ਬਈ ਸਕਿਉਰਿਟੀ ਤਾਂ ਟਾਇਟ ਆ ਪੂਰੀ ਕੰਮ ਇੱਧਰ ਦੀ ਲਓ ਜੀ ਇੱਥੇ ਤਾਂ ਜਾਮ ਸਾਰੀ ਚੈਕਿੰਗ ਪੈਕਿੰਗ ਹੋ ਕੇ ਰੈਡੀ ਆਪਣੀ ਸੈਨਾ ਅੰਦਰ ਜਾ ਰਹੇ ਹਾਂ ਆਪਾਂ ਆਪਾਂ ਪਹੁੰਚ ਗਏ ਅੰਦਰ ਮੇਲਾ ਪੂਰਾ ਭਰਿਆ ਵਾ ਤੁਹਾਨੂੰ ਥੋੜ੍ਹਾ ਜਿਹਾ ਮੋਟਾ ਜਿਹਾ ਬਾਰ ਬਾਰ ਵਿਊ ਵਿਖਾ ਦਈਏ ਇਹ ਸੁਣੋ ਸਾਰਾ ਭਰ ਜਾਣਾ ਗਾ ਹੋਰ ਘੰਟੇ ਤੱਕ ਦੋ ਘੰਟੇ ਤੱਕ ਪੂਰਾ ਫੁੱਲ ਹੋ ਜਾਣਾ ਕੰਮ ਇਹ ਲਓ ਜੀ ਆਪਾਂ ਬਣੇ ਹਾਂ ਅਤੇ ਯੂਰਪ ਨੇ ਪਹਿਲਾਂ ਜੱਫਾ ਲਾ ਤਾ ਯੂਰਪ ਵਾਲੇ ਨੇ ਜੱਫਾ ਲਾ ਤਾ ਕਦੇ ਹੁਣ ਪੂਰੇ ਖੁਸ਼ ਹੋ ਗਏ ਰੈੱਡ ਬੈਂਡ ਦੇ ਨਿਘਾ ਲਿਆ ਅੰਦਰ ਮੁੰਡੇ ਨੇ 820 ਚ ਆਪਣਾ ਐਸ ਟੀ ਆ ਸੀਟ ਲੱਭੋ ਸੀਟ 26 23 ਚ ਆਪਣੀ 23 ਲਓ ਜੀ ਮੁੰਡੇ ਬਹਿ ਗਏ ਆ ਕੇ ਜਮਾਂ ਆਪਦੇ ਟਿਕਾਣੇ 'ਤੇ ਸ਼ੁਰੂ ਹੋਇਆ ਕੰਮ ਅਤੇ ਕੈਨੇਡਾ ਈਸਟ ਅਤੇ ਯੂਰਪ ਦਾ ਮੈਚ ਚੱਲੀ ਜਾਂਦਾ ਚਾਚਾ ਸਾਡਾ ਰੈਫਰੀ ਬਣਿਆ ਖੜਾ ਗਾ ਪਿੱਛੇ ਅੱਜ ਬੜੀ ਤਾਕਤ ਆ ਲਓ ਜੀ ਬੜੀ ਸਾਡੇ ਚਾਚੇ ਦੀ ਸਖਤ ਅੱਜ ਬੰਦੇ ਆਪਣੇ ਬੈਠੇ ਹੈਗੇ ਲਾਈ ਜਾਂਦੇ ਸਿਰਾ ਇੱਥੇ ਇਹ ਕਿਉਂ ਆਹ ਦੂਜਾ ਵੀ ਬੈਠਾ ਨਾਲ ਚੁਰਲੂ ਬਾਕੀ ਆਹ ਸਾਰਾ ਸਪੋਂਸਰਾਂ ਦਾ ਤਾਮ ਜਾਮ ਹੈਗਾ ਆਹ ਸੰਦੀਪ ਨੇ ਗਲੰਬੀ ਵਾਲੇ ਦੇ ਜਵਾਕ ਦਿੰਦੇ ਟਰਾਫੀ ਆ ਪਹਿਲਾ ਸੈਮੀਫਾਈਨਲ ਚੱਲਣ ਲੱਗਿਆ ਬਾਈ ਇੰਡੀਆ ਵਰਸਿਸ ਯੂਐਸਏ ਇੰਡੀਆ ਵਰਸਿਸ ਯੂਐਸਏ ਯੂਐਸ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਚਿੱਟੀ ਵਾਲਾ
संदीप के नाम की शर्ट पाई फिरदा कहते पाली जट भी बड़ा फिरदा कहते कट पवाई फिरदा कहते मुंडा इन्होंने कहते संदीप स्पॉन्सर है सारे फुट हो रही है ਟੱਕ ਜੱਗਾ ਹੋ ਗਿਆ ਜੱਗੇ ਦਾ ਟਾਕਰਾ ਕਹਿੰਦੇ ਪਹਿਲਾਂ ਹੀ डबल टच के बाहर हो गया पाली का पॉइंट हो गया कहते पाली का Thank you.
ਦੋ ਲੱਗ ਗਏ ਜੱਟਾ ਦੋ ਨਹੀਂ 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 ਏਦਾਂ ਨਹੀਂ ਖੁਸ਼ੀ ਯਾਰ ਰੌਲਾ ਵਾਹ ਪਾਉਂਦਾ ਤੂੰ ਹਰੇ ਘਰੀ ਮੈਂ ਨਹੀਂ ਖੁਸ਼ੀ ਏਦਾਂ ਨਹੀਂ ਕਰਨਾ ਰੌਲਾ ਨਾ ਪਾਓ ਯਾਰ ਲੋ ਤੁਹਾਡੇ ਅੰਦਰ ਨੂੰ ਫੈਸਲਾ ਦਿੱਤਾ ਠੋਕਦਾ ਹੋਏ ਫਾਈਨਲ ਮੈਂ ਖੇਡਣਾ ਵਾ ਕੈਨੇਡਾ ਈਸਟ ਅਤੇ ਇੰਡੀਆ ਦੇ ਵਿੱਚ ਕੈਨੇਡਾ ਈਸਟ ਅਤੇ ਇੰਡੀਆ ਦੇ ਵਿੱਚ ਫਾਈਨਲ ਮੈਚ ਹੋਣਾ ਹੈਗਾ ਦੋਨੇ ਟੀਮਾਂ ਦੇ ਵਿੱਚ ਨਵੇਂ ਪਲੇਅਰ ਆ ਗਏ ਦੋਨੇ ਟੀਮਾਂ ਦੇ ਵਿੱਚ ਨਵੇਂ ਪਲੇਅਰ ਰਹਿ ਗਏ ਜਿਹੜੇ ਚੰਗੇ ਚੰਗੇ ਪਲੇਅਰ ਨਾਮੀ ਪਲੇਅਰ ਵਾਲੀਆਂ ਟੀਮਾਂ ਹਾਰ ਚੁੱਕੀਆਂ ਕੈਨੇਡਾ ਬੈਸਟ ਹਾਰ ਚੁੱਕੀ ਹੈ ਇੱਧਰ ਆਪਣੀ ਯੂਐਸ ਹਾਰ ਚੁੱਕੀ ਹੈ ਮੈਚ ਥੋੜ੍ਹਾ ਜਿਹਾ ਵਿਗੜ ਪੈ ਗਿਆ ਰੌਲਾ ਪੈ ਗਿਆ ਪੁਆਇੰਟ ਦਾ ਰੌਲਾ ਪੈ ਗਿਆ ਕਹਿੰਦੇ ਜੀ ਪੁਆਇੰਟ ਇੱਧਰ ਲਾ ਗਾ ਉਹਨੇ ਪੁਆਇੰਟ ਇੱਧਰ ਦੇਤਾ ਟੀਮ ਕਹਿੰਦੀ ਇੰਡੀਆ ਕਹਿੰਦੀ ਅਤੇ ਪੁਆਇੰਟ ਉਹਨੇ ਸਾਡਾ ਖੁਸ਼ੀ ਰੋਣਾ ਪਿਆ ਵਿੱਚ ਖੁਸ਼ੀ ਦੁੱਗਾ ਕਹਿੰਦੇ ਆ ਗਿਆ ਵਿੱਚ ਇਹ ਕਰਾਊ ਸਮਝੌਤਾ ਇਹਨਾਂ ਦਾ ਦੁੱਗਾ ਖੁਸ਼ੀ ਟੱਪਣਾ ਪਾਈ ਫਿਰਦਾ ਕਹਿੰਦੇ ਵਿੱਚ ਸਮਝੌਤਾ ਕਰਾਉਂਦੇ ਇਹਨਾਂ ਦਾ ਵੇਖੋ ਵੇਖੋ ਕੀ ਨਤੀਜਾ ਕੱਢੂਗਾ ਇਹ ਚਲੋ ਬਾਈ ਦੀਪ ਆ ਗਿਆ ਕਹਿੰਦੇ ਬੁਰਜੀ ਵਾਲਾ ਦੀਪ ਸ਼ਾਂਤਰ ਆ ਗਿਆ ਮਾਰਿਆ ਓਏ
ਭੱਜ ਗਏ। ਕਬੱਡੀ ਕੱਪ ਨਿਬੜ ਗਿਆ ਆਪਣਾ, ਕੈਨੇਡਾ ਟੀਮ ਜੇਤੂ ਕਰਾਰ ਦੇ ਦਿੱਤਾ ਉਹਨਾਂ ਨੇ, ਰੌਲਾ ਰੂਲਾ ਪੈ ਕੇ ਲੜਾਈ ਲੜੀ ਹੋ ਗਈ। ਤੁਸੀਂ ਲਾਈਵ ਵੀਡੀਓ ਵੇਖ ਲਈ ਹੋਣੀ ਹੈ ਮੈਚ ਦੀ, ਜਿਹਨੇ ਨਹੀਂ ਵੇਖਿਓ ਜਾ ਕੇ ਵੇਖ ਲਓ ਲਾਈਵ ਦੀ। ਮੈਚ ਦੇ ਐਂਡ 'ਤੇ ਪੈ ਗਿਆ ਰੌਲਾ ਕਿ ਸਮਾਨ ਜਿਹਾ ਪੈ ਗਿਆ ਕਰਕੇ ਰਫਾ ਦਫਾ ਜਾ ਹੋ ਗਿਆ ਕੰਮ, ਪਰ ਰਿਜ਼ਲਟ ਉਹਨਾਂ ਨੇ ਇਹੀ ਕੱਢਿਆ ਕੈਨੇਡਾ ਤੋਂ ਜੇਤੂ ਕਰਾਰ ਦਿੱਤਾ। ਇੰਡੀਆ ਹਾਰ ਗਈ, ਮੈਚ ਵਧੀਆ ਸੀ, ਬਾਕੀ ਸਾਡੇ ਬੰਦੇ ਵੀ ਹੁਣ ਘਰੇ ਜਾਣ ਦੀ ਤਿਆਰੀ 'ਚ ਹੈ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।